ਸਾਨੂੰ ਤਾਂ ਜਦੋਂ ਦਾ ਪਤਾ ਲੱਗਿਆ ਨਾ ਤੁਹਾਡੇ ਲੜਾਈ ਝਗੜੇ ਦਾ ਨਾ ਪਾਣੀ ਲੰਘਦਾ ਹੈ ਨਾ ਰੋਟੀ ਲੰਘਦੀ ਹੈ ਨਾ ਕਿਤੇ ਜੀ ਲੱਗਦਾ ਜਾਨੇ ਨੇੜੇ ਪੈ ਗਿਆ ਸਾਡੇ ਭਾ ਦਾ ਤਾਂ ਬਹੁਤ ਮਾੜੀ ਗੱਲ ਹੋਈ ਹੈ ਇਹ ਮਾਲਕੋ ਤੁਹਾਨੂੰ ਉਹਦੇ ਜ਼ਮੀਨ ਦੀ ਗੱਲ ਕਰਨੀ ਹੋਣੀ ਚਾਹੀਦੀ ਸੀ ਹੋਰ ਮਿੱਟੀ ਪਾ ਦਿੰਦੇ ਇਸ ਗੱਲ ਤੇ ਲੈਣਾ ਕਿਸੇ ਨਾਲ ਗੱਲਾਂ ਤੋਂ ਪਰ ਉਹਨੂੰ ਮਾਲਕੋ ਆਪਾਂ ਲੱਭਿਆ ਸਹੀ ਓਏ ਜਾਣ ਦਿਓ ਜਾਣਾ ਉਹਨੇ ਕਿਹੜੀ ਮਾਂ ਕੋਲੇ ਹੈ ਚਾਰ ਦਿਨ ਧੱਕੇ ਖਾ ਕੇ ਇੱਥੇ ਹੀ ਆਓ ਨਹੀਂ ਨਹੀਂ ਐਡੀ ਗੱਲ ਨਾ ਕਰੋ ਤੁਸੀਂ ਕੱਟਿਆ ਨੇ ਖਾਧਾ ਹੈ ਕੱਟਿਆ ਨੇ ਪੀਤਾ ਹੈ ਸਾਰੇ ਪਿੰਡ ਨੂੰ ਪਤਾ ਸੀ ਕਿ ਤੁਸੀਂ ਸਗੇ ਭਰਾਵਾਂ ਵਰਗੇ ਹੋ ਭਾਲੋ ਉਹਨੂੰ ਕਿਤੇ ਹੌਸਲਾ ਕਰ ਚਲੋ ਮਾਲਕੋ ਪਤਾ ਤਾਂ ਕਰੀਏ ਗਿਆ ਕਿੱਥੇ ਹੈ ਓਏ ਭਾਲ ਕਿਵੇਂ ਕਰੀਏ ਉਸ ਪਿੰਡ ਦੇ ਵੀਰ ਦਾ ਪਤਾ ਵੀ ਤੇ ਨਹੀਂ ਹੈ ਕਿੱਥੇ ਉਹ ਖੜੀ ਯਾਰ ਤੇਰਾ ਪਿੰਡ ਤਲਵੰਡੀ ਹੋਈ ਆ ਹਾਂ ਬਾਈ ਇਹੀ ਹੈ ਪਿੰਡ ਤਲਵੰਡੀ ਉਹ ਜੀਤੇ ਦਾ ਘਰ ਕਿੱਥੇ ਗਾ ਜੀਤਾ ਉਹੀ ਜਿਹਨੇ ਆਪਣੇ ਟਰੈਕਟਰ ਦੇ ਮੂਰੇ ਟੇਪ ਰਿਕਾਰਡ ਲਗਵਾਇਆ ਹੋਇਆ ਹਾਂ ਹਾਂ ਉਹੀ ਉਹਦਾ ਘਰ ਤੇ ਬਾਈ ਉਹ ਵੱਡੀ ਧਰਮਸ਼ਾਲਾ ਹੈ ਨਾ ਪਿੰਡ ਦੇ ਵਿਚਾਲੇ ਉਧਰ ਹੈਗਾ ਅੱਛਾ ਅੱਛਾ ਪਰ ਤੈਨੂੰ ਕੰਮ ਕੀ ਉਹਨਾਂ ਓਏ ਉਹਨੂੰ ਨਾਲ ਲੈ ਕੇ ਜਾਣਾ ਉਹ ਦਰੀਪ ਕਰ ਕੋਲੇ ਉਹਦੀ ਜ਼ਮੀਨ ਦਾ ਰੌਲਾ ਜਾ ਨਾ ਅੱਛਾ ਅੱਛਾ ਚੰਗਾ ਬਾਈ ਮੈਨੂੰ ਤਾਂ ਇਹ ਵੀ ਫਿਕਰ ਲੱਗਿਆ ਰਹਿੰਦਾ ਸੀ ਸੁੱਚੇ ਨੇ ਤੇ ਸਾਡੀ ਜਾਨ ਹੀ ਸੁਕਾ ਕੇ ਰੱਖ ਦਿੱਤੀ ਸੀ ਮੈਂ ਤਾਂ ਇਹ ਸੋਚਦੀ ਰਹਿੰਦੀ ਸੀ ਕਿ ਹੁਣ ਕੀ ਬਣੂਗਾ ਕੀ ਹਾਲ ਹੋਏਗਾ ਸਾਡੀ ਜ਼ਮੀਨ ਦਾ ਤੇ ਕਿਤੋਂ ਮੈਂ ਆਪਣੀ ਕੁੜੀ ਦਾ ਵਿਆਹ ਕਰਾਂਗੀ ਇਹ ਤਾਂ ਤੁਸੀਂ ਬਹੁਤ ਚੰਗਾ ਕੀਤਾ ਪੁੱਤ ਬਹੁਤ ਚੰਗਾ ਕੀਤਾ ਜੋ ਸਾਡੀ ਜ਼ਮੀਨ ਸਾਨੂੰ ਵਾਪਸ ਛੁੜਾ ਦਿੱਤੀ ਚਾਚੀ ਜ਼ਮੀਨ ਹਲੇ ਛੁੱਟੀ ਨਹੀਂ ਹਲੇ ਵੀ ਪੰਗਾ ਪਿਆ ਹੈ ਪੰਗਾ ਪਿਆ ਕਿਉਂ ਮੇਰੀ ਪਾਰਟੀ ਵਾਲਿਆਂ ਦਾ ਆਪਸ ਵਿੱਚ ਹੀ ਰੌਲਾ ਪੈ ਗਿਆ ਨਾਲ ਦੇ ਕਹਿੰਦੇ ਜ਼ਮੀਨ ਅਸੀਂ ਰੱਖਣੀ ਆ ਪਰ ਮੈਂ ਨਹੀਂ ਮੰਨਿਆ ਮੈਂ ਪਾਰਟੀ ਛੱਡਿਆ ਉਹਨਾਂ ਦੀ ਹੁਣ ਕੀ ਹੋਏਗਾ ਪੁੱਤਰ ਹੋਣਾ ਕੀ ਹੈ ਤੂੰ ਫਿਕਰ ਨਾ ਕਰ ਜ਼ਮੀਨ ਦਾ ਮਾਮਲਾ ਅਸੀਂ ਦੇਵਾਂਗੇ ਤੇ ਅਸੀਂ ਵਾਵਾਂਗੇ ਬਾਕੀ ਤੂੰ ਫਿਕਰ ਨਾ ਕਰ ਸਭ ਠੀਕ ਹੋ ਜਾਏਗਾ ਹਾਂ ਅੱਛਾ ਪੁੱਤਰ ਜਿੰਦੇ ਰਹੋ ਅੱਛਾ ਅਸੀਂ ਚੱਲਦੇ ਹਾਂ ਅੱਛਾ ਪੁੱਤਰ ਵੱਡੀ ਉਮਰ ਹੋਵੇ ਅੱਛਾ ਜੀ ਅੱਛਾ ਅੱਛਾ ਚਾਚੀ ਸਤਿ ਸ਼੍ਰੀ ਅਕਾਲ ਮਾਂ ਇਹ ਜੀਤੇ ਨਾਲ ਕੌਣ ਸੀ ਤੂੰ ਨਹੀਂ ਜਾਂਦੀ ਨਹੀਂ ਇਹ ਤਾਂ ਉਹੀ ਉਹ ਮੁੰਡਾ ਹੈ ਜਿਹਨੇ ਸੁੱਚੇ ਕੋਲੋਂ ਸਾਡੀ ਜ਼ਮੀਨ ਸਾਨੂੰ ਵਾਪਸ ਲੈ ਕੇ ਦਿੱਤੀ ਸੀ ਸ਼ੇਰਿਆ ਹਾਂ ਬਾਈ ਤੂੰ ਤੇ ਪ੍ਰੀਤੋ ਬੜੇ ਇੱਕ ਦੂਜੇ ਵੱਲ ਵੇਖਦੇ ਸੀ ਕੀ ਗੱਲ ਆ ਉਹ ਯਾਰ ਸਾਡਾ ਚੱਕਰ ਜਿਹਾ ਚੱਲਦਾ ਇੱਕ ਦੂਜੇ ਨਾਲ ਅੱਛਾ ਇਹਦਾ ਮਤਲਬ ਪਾਰਟੀ ਵੀ ਤੁਸੀਂ ਕਰਕੇ ਛੱਡੀ ਨਹੀਂ ਇਹ ਤਾਂ ਮੈਨੂੰ ਅੱਜ ਹੀ ਪਤਾ ਲੱਗਾ ਉਹ ਦਲੀਪੋ ਦੀ ਕੁੜੀ ਆ ਪਾਰਟੀ ਤਾਂ ਮੈਂ ਜ਼ਮੀਨ ਕਰਕੇ ਛੱਡੀ ਸੀ ਅੱਛਾ ਅੱਛਾ ਨਾਲੇ ਪੁੰਨ ਤੇ ਨਾਲੇ ਫਲੀਆਂ ਹੈ ਉਹ ਹਲੇ ਤਾਂ ਪੁੰਨ ਹੀ ਕਰਦੇ ਆ ਫਲੀਆਂ ਪਤਾ ਨਹੀਂ ਮਿਲਣਗੀਆਂ ਕਿ ਨਹੀਂ ਮਿਲਣਗੀਆਂ ਪਰ ਇੱਕ ਗੱਲ ਦਾ ਧਿਆਨ ਰੱਖੀ ਜੇ ਤੂੰ ਇਸ ਕੁੜੀ ਦਾ ਪਿਆਰ ਕੀਤਾ ਤੇ ਉਹਨੂੰ ਛੱਡੀ ਨਾ ਨਹੀਂ ਤਾਂ ਮੈਂ ਨਹੀਂ ਤੈਨੂੰ ਛੱਡਣਾ ਉਹ ਫਿਕਰ ਕਿਉਂ ਕਰਦਾ ਯਾਰ ਤੂੰ ਇਹੋ ਜਿਹਾ ਤਾਂ ਸ਼ੇਰਾ ਉਹ ਜ਼ਮੀਨ ਵਾਰਿਆ ਉਸ ਪਿੰਡ ਦੇ ਵੀਰ ਕੋਲ ਟੱਗਾ ਨਹੀਂ ਬੱਚਾ ਨਹੀਂ ਫੇਰ ਉਹ ਜ਼ਮੀਨ ਕਿਵੇਂ ਵਾਰਿਆ ਉਹ ਬਾਈ ਉਹਦੇ ਨਾਲ ਉਹੀ ਮੁੰਡਾ ਹੈ ਜਿਹੜਾ ਆਪਣੀ ਜੀ ਮੂਰੇ ਟਰੈਕਟਰ ਲੈ ਕੇ ਆਇਆ ਸੀ ਅੱਛਾ ਅੱਛਾ ਤਾਂ ਉਹ ਜੀਤੇ ਨਾਲ ਰਲ ਗਿਆ ਮੈਂ ਦੱਸਦਾ ਇਹਨਾਂ ਨੂੰ ਜ਼ਮੀਨ ਕਿਵੇਂ ਵਾਹੀਦੀ ਹੈ ਜ਼ਮੀਨ ਚ ਵੜਿਓ ਪੈਣ ਦਿਓ ਵੀਰੋ ਤੂੰ ਕੌਣ ਆ ਰੋਕਣ ਵਾਲਾ ਇਹ ਜ਼ਮੀਨ ਅਸੀਂ ਮਾਮਲੇ ਤੇ ਲਈ ਹੋਈ ਆ ਮੂੰਹ ਸੰਭਾਲ ਕੇ ਗੱਲ ਕਰ ਓਏ ਇਹ ਜ਼ਮੀਨ ਦਾ ਕਬਜ਼ਾ ਅਸੀਂ ਲਿਆ ਪਰ ਤੂੰ ਇਹ ਗੱਲ ਭੁੱਲ ਗਿਆ ਜੱਗਿਆ ਕਿ ਕਬਜ਼ਾ ਲੈਣ ਮੌਕੇ ਮੈਂ ਵੀ ਨਾਲ ਸੀ ਓਏ ਅਸੀਂ ਤੈਨੂੰ ਕਦੋਂ ਵੱਖਰਾ ਸਮਝਨੇ ਪਰ ਤੂੰ ਜਿਹੜੀ ਥਾਲੀ ਚ ਖਾਦਾ ਏ ਉਸੇ ਚ ਸ਼ਹਿਦ ਕੀਤਾ ਏ ਪੈਣ ਦਿਆ ਵੀਰਾ ਓਏ ਤੂੰ ਇਹਦੇ ਮਗਰ ਲੱਗ ਕੇ ਸਾਨੂੰ ਛੱਡ ਗਏ ਓਏ ਇਹਨੇ ਤੈਨੂੰ ਮੇਰੇ ਕਰਕੇ ਨਹੀਂ ਛੱਡਿਆ ਇਹਨੇ ਤੁਹਾਡੇ ਕਾਲੇ ਕੰਮਾਂ ਨੂੰ ਛੱਡਿਆ ਹੈ ਮੈਂ ਤੇ ਤੈਨੂੰ ਵੀ ਕਹਿਣਾ ਵਾ ਇਹ ਕੰਮ ਛੱਡ ਤੇ ਹੱਕ ਦੀ ਕਮਾਈ ਖਾ ਰਹਿਣ ਦੇ ਓਏ ਵੱਡਾ ਹੱਕ ਦੀ ਕਮਾਈ ਖਾਣ ਵਾਲਾ ਮੈਨੂੰ ਤੇਰੀ ਮੱਤ ਦੀ ਲੋੜ ਨਹੀਂ ਦੇਖ ਬਾਈ ਜੱਗਿਆ ਹੁਣ ਤੱਕ ਆਪਾਂ ਜੋ ਜ਼ਮੀਨ ਬਣਾਈ ਆ ਪੈਸਾ ਬਣਾਇਆ ਉਹ ਸਭ ਤੈਨੂੰ ਛੱਡ ਦਿੱਤਾ
पर ये जमीन नहीं छड़नी हुण ते मैनू हत्थां दी मेहनत करके देख लैण दे ठीक है जे तू मिट्टी च रोलना तां रोल पर एक गल याद रखी पैण दे वीरा तैनू अखीर साढ़े च वापस आना पो गल सुनो ए हुण मेरे नाल रहेगा ए गल भुल जाई कि थोड़े कोल आएगा क्यों भाई शेरिया हाँ भाई यार हुण तां इत्थे ही रहांगे क्या मनाओ ऐप की तां इन्ना माल बड तो लगा के लिया ना भाई देख के रूह खुश हो जाऊ ऐत की आपां नूं कई लख दा फायदा होना की गल है भाई तुसी रुसे रुसे जे बैठे हो रुसना कहदा भाई साडा दिल रो रहा है की गल है भाई की बुझारता जी पाई जाने हो यार कुछ खुल के भी दसो यार जेड़ी सुच्चे तो जमीन छड़ाई सी ओ दे करके मेरा ते शेर दा फर्क पै गया भाई तुसी आपस विच फर्क ना पाओ जमीन जांदी है ते जान दियो आपां केड़ा जमीन पैसे दे के लई सी जमीन ता गई सो गई अज मैं शेरे वर्गा यार खो बैठा मैनू इंज लगदा जिवें मेरी सज्जी बांह टुट गई भाई ये तो बहुत माड़ा होया शेरा सानू छड़ के चला गया चल चल आपां चल के उन्हूं मनाउंदे आ नहीं नहीं शेरा अपनी जिद दा बहुत पक्का उन्हें वापस नहीं आना ਹੁਣ ਤਾਂ ਉਹ ਜੀਤ ਦੇ ਕੋਲ ਹੀ ਰਹੇਗਾ ਹੁਣ ਤੂੰ ਸਾਡੇ ਪਿੰਡ ਜੀਤੇ ਕੋਲ ਰਹੇਗਾ ਹਾਂ ਜੀਤੇ ਕੋਲੇ ਰਹੂੰਗਾ ਤੇ ਨਾਲ ਤੇਰੇ ਵਰਗੀ ਕਬੂਤਰੀ ਨੂੰ ਛੱਡ ਕੇ ਜਾਣ ਨੂੰ ਜੀ ਵੀ ਕਿਹਦਾ ਕਰਦਾ ਸੱਚੀ ਮੈਂ ਤਾਂ ਸੋਚਦੀ ਸੀ ਸਾਡੀ ਜ਼ਮੀਨ ਛੁਡਾਉਣ ਵਾਲਾ ਕਿਹੜਾ ਰੱਬ ਦਾ ਬੰਦਾ ਹੋਊਗਾ ਪਰ ਉਹ ਤਾਂ ਮੇਰਾ ਦੇਖਿਆ ਫਿਰ ਜੱਟ ਦਾ ਜ਼ੋਰ ਪੰਜਾਬ ਤੇ ਨਾ ਚੁਰਾਤੀ ਜ਼ਮੀਨ ਮੈਨੂੰ ਇੰਝ ਲੱਗਦਾ ਕਿ ਸਾਰੇ ਜਾਣੀਆਂ ਖੁਸ਼ੀਆਂ ਮੇਰੇ ਹਿੱਕ ਵਿੱਚ ਸਮਾ ਗਈਆਂ ਹੋਣ ਅੱਜ ਮੈਂ ਬਹੁਤ ਖੁਸ਼ ਹਾਂ ਹਿੱਕ ਵਿੱਚ ਸਮਾ ਗਈਆਂ ਮੈਂ ਕਿਹਾ ਤੇਰੀ ਹਿੱਕਾ ਕਿ ਤੂੜੀ ਵਾਲਾ ਕੋਠਾ ਦੱਸਾ ਕਿੱਥੇ ਚੱਲੀ ਹੁਣ ਖੁਰਕ ਜੀ ਕਰਕੇ ਛੱਡ ਮੇਰੀ ਬਾਹ ਮੈਨੂੰ ਗਿੱਧੇ ਵਾਲੀਆਂ ਕੁੜੀਆਂ ਉਡੀਕਦੀਆਂ ਹੋਣਗੀਆਂ ਗਿੱਧੇ ਵਾਲੀਆਂ ਅੱਛਾ ਅੱਛਾ ਲਾ ਦੀ ਬਈ ਪੱਟਾਂ ਦਾ ਜ਼ੋਰ ਸਾਰਾ ਲਾ ਦੀ ਮੈਂ ਕਿਹਾ ਧਰਤੀ Thank you.
ਮੈਂ ਤੇ ਜੀਤੋ